9 जून 2021, नाम गैंगस्टर जयपाल पुलर, जिस दे नाल जुड़ियां होईयां हजारां कहानियां अपने आप दे विच इक कहानी बयान करदियां ने, जिस दियां बहुत सारियां चीखां पुखारां जिहड़ियां हैगियां ने उस दे नाम दे नाल ही जुड़ियां होईयां ने। जगराओं दे विच दो थानेदारां नूं मारन तों बाद फरार होए जयपाल पुलर दा एनकाउंटर कर दिता गया अते ओह कीता गया पंजाब सूबे दे विच नहीं बल्कि किसी होर सूबे दे विच, अते ओह सूबा सी वैसट बंगाल। जी हाँ, वैसट बंगाल दा कोलकाता। सत श्री अकाल जी, मैं इम्तियाज बराड़ अते चढ़दी कला टाइम टीवी दे उपर इस वक्त तुसी एक सोशल मीडिया दी स्पैशल स्टोरी सुन रहे हो, जिस दे विच असीं तुहानूं मुखातिब करवाउण जा रहे हां एक अजिही कहानी दे बारे विच जिस नूं कहिंदे आ लोक गैंगस्टर जयपाल पुलर, अते इस दे नाल जुड़े हुए कुछ खास तथ तुहानूं इस वक्त असीं सुनाउण जा रहे हां। तुहानूं कहानी सुनाउण जा रहे हां जयपाल पुलर दी। जी हाँ, ओही जयपाल पुलर जिस नूं लोक गैंगस्टर जयपाल पुलर दे नाम दे नाल पहचानिया करते सन, जिसका कि बीती 9 जून नूं कोलकाता दे विच एनकाउंटर कर दिता गया सी। जयपाल पुलर दे बारे विच कहानी दसदिआं शुरुआत तों, जिथे कि उसका खेडां खेडण दा नशा छुटदा गया अते गैंगस्टरां दे नाल उसदे रिश्ते होर ज्यादा गूढ़े हुंदे गए। आखिर एक नैशनल प्लेयर किवें बन गया 10 लाख रुपए दा मोस्ट वांटेड क्रिमिनल। अगर शुरू की गल करां तां जयपाल पुलर लुधियाणा दे विच राज सरकार दे वल्लों चलाई जा रही स्पीड फंड अकैडमी दे विच सी। उसने साल 2004 दे विच पहली बार एक सिनेमा हाल दे मालिक दे 7 सालां बेटे दी किडनैपिंग कीती सी, जिस तों बाद उसदे अंदरों स्पोर्ट्स दा नशा छुटदा गया अते गैंगस्टरां दे नाल उसदे रिश्ते पक्के हुंदे चले गए। उसदे पिता भुपिंदर सिंह दे मुताबिक जद उहनां दे बेटे ने पहली बार अपराध कीता तां उहनां ने कहा सी कि वापस आ जा, जिस तों बाद उहनां ने जयपाल नूं घर दे विच वी रोकिया, परंतु खूंखार गैंगस्टरां ने कहा कि जे जयपाल घर दे विच रहा तां उसदे परिवार दा कतल कर दिता जाएगा। अते इस तों इलावा अगे दी कहानी होर वी ज्यादा खूंखार हो जाती है, जिथे कि गैंगस्टर जयपाल पुलर दे तालुकात अगे वध के गैंगस्टरां दे नाल होर ज्यादा घुल मिल गए, जिथे कि जयपाल पुलर राजीव राजा नाम दे एक गैंगस्टर नूं मिलिया, जिस दे उपर कि 2006 दे विच लुधियाना दे ही एक ज्वैलरी व्यापारी दे परिवार दे 3 लोकां दी हत्या दा इल्जाम सी। बेल दे उपर जेल दे विचों बाहर आउण दे उपर जयपाल पुलर दी मुलाकात शेरा दे नाल होई, जिस तों बाद तिन्हां ने मिल के गैंग बनाउण दा फैसला कीता। अते इस तों बाद जनवरी 2009 दे विच दोवां ने राजा नूं जेल दे विचों भजाउण दे विच मदद कीती। अते इस तों बाद दी कहानी सारे जाणदे ने। इन्हां बदमाशां ने जेल दे विचों छुट के पंजाब दे विच खूब आतंक मचाया। हुण जेकर गल करिए उसदी क्रिमिनल हिस्टरी दी तां खूंखार गैंगस्टर जयपाल पुलर दे उपर तरन तारण अते लुधियाना दे विच 2 मर्डर, लुधियाना दिहाती दे विच 60 लाख रुपए दी डकैती, राजस्थान दे किशनगढ़ दे विच 2 करोड़ दे तांबे दे ट्रक नूं लुटना, लुधियाना दे चिराग किडनैपिंग केस, एयरटेल शोरूम डकैती समेत 43 संगीन मामले उस दे उपर दर्ज सी। इस तों इलावा गैंगस्टर जयपाल पुलर दा ड्रग रैकेट दे नाल कनेक्शन 4 जनवरी 2016 दे विच सामने आया सी, जदों मोहाली दे विच पुलिस ने स्मगलर गुरजंट भोलू तों पुछताछ कीती सी। अते इस तों इलावा अगर अग्गे दी गल करिए तां साल 2016 दे विच उसदा नाम सब तों अग्गे आया सी। जी हां, 30 अप्रैल 2016 नूं चंडीगढ़ हाईवे दे उपर एक टोयोटा फॉर्चूनर दे उपर जयपाल पुलर अन्नेवाह गोलियां चलाउंदा आए अते इस वारदात दे थोड़ी देर बाद सोशल मीडिया दे उपर एक पोस्ट दे विच जयपाल पुलर ने इस हत्या दी खुद जिम्मेवारी लई अते जिस शख्स दे उपर एक गोलियां बरसाईयां गईयां सी उसदा नाम जसविंदर उर्फ रॉकी सी। जयपाल रॉकी नूं मार के उसदी गैंग दा मुखी बन गया। कहा जांदा है कि यह बदला गैंगस्टर शेरा दी मौत दा सी। दरअसल 2012 दे विच जयपाल दे गैंगस्टर दोस्त शेरा खुबन नूं पुलिस ने बठिंडा दे विच मार दित्ता सी अते जदों शेरा पुलिस दी मुठभेड़ दे विच मारिया गया ਤਾਂ ਜੈਪਾਲ ਨੂੰ ਸ਼ੱਕ ਸੀ ਕਿ ਰੌਕੀ ਨੇ ਸ਼ੇਰਾ ਖੁਬਨ ਦੇ ਬਾਰੇ ਵਿੱਚ ਪੁਲਿਸ ਨੂੰ ਜਾਣਕਾਰੀ ਦਿੱਤੀ ਸੀ, ਇਸ ਲਈ ਉਸਨੇ ਬਦਲਾ ਲੈਣ ਦੇ ਲਈ ਇਹ ਸਾਰੀ ਦੀ ਸਾਰੀ ਵਾਰਦਾਤ ਕਰ ਦਿੱਤੀ ਅਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਸਨੇ ਫੇਸਬੁੱਕ ਦੀ ਪੋਸਟ ਦੇ ਵਿੱਚ ਲਿਖਿਆ ਕਿ ਕੱਲ 30 ਅਪ੍ਰੈਲ 2016 ਨੂੰ ਰੌਕੀ ਦਾ ਹਿਮਾਚਲ ਦੇ ਵਿੱਚ ਕਤਲ ਹੋ ਗਿਆ, ਉਹ ਕਤਲ ਮੈਂ ਹੀ ਕੀਤਾ ਸੀ, ਜਿਸ ਤੋਂ ਬਾਅਦ ਉਸਨੇ ਕਿਹਾ ਕਿ ਹਾਲੇ ਤਾਂ ਖੇਲ ਸ਼ੁਰੂ ਹੋਇਆ ਏ, ਜਸਟ ਵੇਟ ਐਂਡ ਵਾਚ। ਇਸ ਤੋਂ ਇਲਾਵਾ ਜੈਪਾਲ ਨੇ 2017 ਦੇ ਵਿੱਚ ਚਿਤਕਾਰਾ ਯੂਨੀਵਰਸਿਟੀ ਦੇ ਨਜ਼ਦੀਕ ਚੰਡੀਗੜ੍ਹ ਪਟਿਆਲਾ ਹਾਈਵੇ ਦੇ ਉੱਪਰ ਕੈਸ਼ ਲੈ ਕੇ ਜਾ ਰਹੀ ਵੈਨ ਦੇ ਵਿੱਚੋਂ 1.3 ਕਰੋੜ ਰੁਪਏ ਅਤੇ ਰੋਪੜ ਦੇ ਵਿੱਚ ATM ਲੋਡਿੰਗ ਵੈਨ ਦੇ ਵਿੱਚੋਂ 35 ਲੱਖ ਰੁਪਏ ਲੁੱਟ ਲਏ। ਸਾਲ 2020 ਦੇ ਵਿੱਚ ਜੈਪਾਲ ਨੇ ਇੱਕ ਡਕੈਤੀ ਨੂੰ ਅੰਜਾਮ ਦਿੱਤਾ ਜਿਸ ਦੇ ਵਿੱਚ ਉਸਨੇ ਲੁਧਿਆਣਾ ਦੇ ਵਿੱਚ ਕਰੀਬ 33 ਕਿਲੋ ਸੋਨਾ ਲੁੱਟ ਲਿਆ ਸੀ ਅਤੇ ਇਸ ਤੋਂ ਬਾਅਦ ਇਸ ਖੂੰਖਾਰ ਵਾਰਦਾਤ ਦੇ ਬਾਅਦ ਜੈਪਾਲ ਦੀ ਤਲਾਸ਼ ਪੰਜਾਬ ਪੁਲਿਸ ਨੇ ਆਪਰੇਸ਼ਨ ਜੈਕ ਦੇ ਤੌਰ ਤੇ ਸ਼ੁਰੂ ਕੀਤੀ ਅਤੇ ਪੰਜਾਬ ਪੁਲਿਸ ਦੀ ਇਹ ਤਲਾਸ਼ ਬੁੱਧਵਾਰ 9 ਜੂਨ 2021
ਹਾਕੀ ਨੂੰ ਖਤਮ ਹੋ ਗਈ ਜਿੱਥੇ ਕਿ ਜੈਪਾਲ ਸਿੰਘ ਪੁੱਲਰ ਅਤੇ ਉਹਨਾਂ ਦਾ ਸਾਥੀ ਜਸਪ੍ਰੀਤ ਸਿੰਘ ਜੱਸੀ ਪੁਲਿਸ ਐਨਕਾਊਂਟਰ ਦੇ ਵਿੱਚ ਢੇਰ ਹੋ ਗਿਆ। ਜੀ ਹਾਂ, ਪੰਜਾਬ ਦੇ ਮੋਸਟ ਵਾਂਟਡ ਇਹਨਾਂ ਦੋਨਾਂ ਦੋਸ਼ੀਆਂ ਨੂੰ ਪੱਛਮੀ ਬੰਗਾਲ ਦੇ ਕੋਲਕਾਤਾ ਦੇ ਵਿੱਚ ਐਸਟੀਐਫ ਟੀਮ ਨੇ ਮਾਰ ਗਿਰਾਇਆ, ਜਿਸ ਦੀਆਂ ਕਿ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਦਿਖਾਈ ਦੇ ਰਹੀਆਂ ਨੇ। ਜੀ ਹਾਂ ਦੋਸਤੋ, ਜਗਰਾਓ ਦੇ ਵਿੱਚ ਪੰਜਾਬ ਪੁਲਿਸ ਦੇ ਦੋ ASI ਪੱਧਰ ਦੇ ਅਧਿਕਾਰੀਆਂ ਦੇ ਕਤਲ ਤੋਂ ਬਾਅਦ ਮੁੱਢਲੀ ਜਾਂਚ ਦੇ ਵਿੱਚ ਹੀ ਪੁਲਿਸ ਨੂੰ ਪਤਾ ਲੱਗ ਗਿਆ ਸੀ ਕਿ ਇਸ ਵਾਰਦਾਤ ਦੇ ਵਿੱਚ ਖਤਰਨਾਕ ਗੈਂਗਸਟਰ ਜੈਪਾਲ ਭੁੱਲਰ ਸ਼ਾਮਿਲ ਹੈ। ਜੈਪਾਲ ਭੁੱਲਰ ਪੰਜਾਬ ਪੁਲਿਸ ਦੀ ਮੋਸਟ ਵਾਂਟਡ ਗੈਂਗਸਟਰਾਂ ਦੀ ਲਿਸਟ ਦੇ ਵਿੱਚ ਸਿਖਰ 'ਤੇ ਮੌਜੂਦ ਸੀ, ਲਿਹਾਜ਼ਾ ਪੰਜਾਬ ਪੁਲਿਸ ਦੇ ਵੱਲੋਂ ਬੜੀ ਬਰੀਕੀ ਦੇ ਨਾਲ ਸਾਰੀਆਂ ਚੀਜ਼ਾਂ ਦੀ ਜਾਂਚ ਕੀਤੀ ਗਈ। ਮੁਲਾਜ਼ਮਾਂ ਦੀ ਭਾਲ ਕਰਦੇ ਕਰਦੇ ਪੰਜਾਬ ਪੁਲਿਸ ਹਰਿਆਣਾ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਤੱਕ ਪਹੁੰਚ ਗਈ। ਗਵਾਲੀਅਰ ਦੇ ਨਜ਼ਦੀਕ ਡਾਬਰਾ ਤੋਂ ਪੰਜਾਬ ਪੁਲਿਸ ਨੇ ਜਗਰਾਓਂ ਵਾਰਦਾਤ ਦੇ ਵਿੱਚ ਸ਼ਾਮਿਲ ਜੈਪਾਲ ਦੇ ਸਾਥੀ ਦਰਸ਼ਨ ਸਿੰਘ ਅਤੇ ਬੱਬੀ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ। ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀ ਜੋ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜਿਸ ਦੇ ਉੱਪਰ ਇਹਨਾਂ ਨੂੰ ਸ਼ਰਨ ਦੇਣ ਦਾ ਦੋਸ਼ ਸੀ। ਮੁਲਾਜ਼ਮਾਂ ਤੋਂ ਕੀਤੀ ਗਈ ਪੁੱਛਗਿੱਛ ਦੇ ਦੌਰਾਨ ਹੀ ਪਤਾ ਲੱਗਿਆ ਸੀ ਕਿ ਜੈਪਾਲ ਭੁੱਲਰ ਅਤੇ ਜਸਪ੍ਰੀਤ ਸਿੰਘ ਜੱਸੀ ਉਹਨਾਂ ਨੂੰ ਉੱਥੇ ਛੱਡ ਕੇ ਗਏ ਸਨ। ਇਹ ਬਹੁਤ ਵੱਡਾ ਸੁਰਾਗ ਸੀ। ਜੈਪਾਲ ਭੁੱਲਰ ਦਾ ਪਤਾ ਲਗਾਉਣ ਲਈ DGP ਨੇ ਦੱਸਿਆ ਸੀ ਕਿ ਓਕੂ ਟੀਮ ਨੂੰ ਜਾਂਚ ਦੌਰਾਨ ਗਵਾਲੀਅਰ ਦੇ ਵਿੱਚ ਹੀ ਇੱਕ ਟੋਲ ਪਲਾਜ਼ਾ ਦੇ ਉੱਪਰ ਕਾਲੇ ਰੰਗ ਦੀ ਹੋਂਡਾ ਅਕਾਰਡ ਕਾਰ ਦਾ CCTV ਫੁਟੇਜ ਮਿਲ ਗਿਆ ਸੀ। ਇਹ ਉਹੀ ਕਾਰ ਸੀ ਜਿਸ ਦੇ ਵਿੱਚ ਭੁੱਲਰ ਉੱਥੋਂ ਗਿਆ ਸੀ। ਜਾਂਚ ਦੇ ਵਿੱਚ ਉਸ ਕਾਰ ਦੇ ਉੱਪਰ ਕੋਲਕਾਤਾ ਦਾ ਨੰਬਰ ਟਰੇਸ ਹੋਇਆ, ਜਿਸ ਤੋਂ ਬਾਅਦ ਓਕੂ ਵੱਲੋਂ ਕਾਰ ਦੀਆਂ ਡਿਟੇਲਸ ਕੋਲਕਾਤਾ ਪੁਲਿਸ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਅਤੇ ਇਸ ਦੀ ਅਹਿਮੀਅਤ ਦੱਸਦਿਆਂ ਹੋਇਆਂ ਛੇਤੀ ਤੋਂ ਛੇਤੀ ਜਾਣਕਾਰੀ ਦੀ ਮੰਗ ਵੀ ਕੀਤੀ ਗਈ ਸੀ। ਇਸ ਦਰਮਿਆਨ ਹੀ ਵੀਰਵਾਰ ਨੂੰ ਸ਼ੰਭੂ ਬੈਰੀਅਰ ਤੋਂ ਸਮਰਾਲਾ ਵਾਸੀ ਭਰਤ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਇਲਾਵਾ ਉੱਥੇ ਹੀ ਪੁੱਛਗਿੱਛ ਦੇ ਵਿੱਚ ਉਸਨੇ ਦੱਸਿਆ ਸੀ ਕਿ ਜੈਪਾਲ ਭੁੱਲਰ ਨੂੰ ਉਸਨੇ ਹੀ ਆਪਣੇ ਸਹੁਰਾ ਪਰਿਵਾਰ ਦੀ ਮਦਦ ਦੇ ਨਾਲ ਕੋਲਕਾਤਾ ਦੇ ਰਾਜਾ ਰਾਹਟ ਨਿਊ ਟਾਊਨ ਸਥਿਤ ਸਪੁਰਜੀ ਅਪਾਰਟਮੈਂਟ ਦੇ ਵਿੱਚ ਫਲੈਟ ਕਿਰਾਏ 'ਤੇ ਦਿਵਾ ਦਿੱਤਾ ਸੀ। ਇਸ ਸੂਚਨਾ ਨੂੰ ਵੀ ਤਤਕਾਲ ਕੋਲਕਾਤਾ ਪੁਲਿਸ ਅਤੇ ਉੱਥੇ ਮੌਜੂਦ ਓਕੂ ਟੀਮ ਦੇ ਨਾਲ ਸਾਂਝਾ ਕੀਤਾ ਗਿਆ, ਜਿਸ ਤੋਂ ਬਾਅਦ ਭੁੱਲਰ ਦਾ ਐਨਕਾਊਂਟਰ ਕਰ ਦਿੱਤਾ ਗਿਆ। ਇਹ ਸੀ ਪੂਰੀ ਦੀ ਪੂਰੀ ਕਹਾਣੀ ਜਿਹੜੀ ਕਿ ਉਹਦੇ ਐਨਕਾਊਂਟਰ ਨਾਲ ਜੁੜੀ ਹੋਈ ਸੀ। ਹਾਲਾਂਕਿ ਇਸ ਦੌਰਾਨ ਗੋਲੀ ਲੱਗਣ ਦੇ ਨਾਲ ਕੋਲਕਾਤਾ STF ਦੇ ASI ਕਾਰਤਿਕ ਮੋਹਨ ਘੋਸ਼ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋ ਗਏ ਸੀ। ਉਹਨਾਂ ਦੇ ਮੋਢੇ ਦੇ ਵਿੱਚ ਗੋਲੀ ਲੱਗੀ ਸੀ। ਫਿਰੋਜ਼ਪੁਰ ਦਾ ਰਹਿਣ ਵਾਲਾ ਅਤੇ ਸਾਬਕਾ ਪੁਲਿਸ ਮੁਲਾਜ਼ਮ ਦਾ ਪੁੱਤਰ ਜੈਪਾਲ ਭੁੱਲਰ ਕਿਸੇ ਸਮੇਂ ਰਾਸ਼ਟਰੀ ਪੱਧਰ ਦਾ ਹੈਮਰ ਥਰੋਅਰ ਵੀ ਰਿਹਾ ਸੀ। ਜੈਪਾਲ ਭੁੱਲਰ ਅਪ੍ਰੈਲ 2016 ਦੇ ਵਿੱਚ ਗੈਂਗਸਟਰ ਤੋਂ ਰਾਜਨੇਤਾ ਬਣੇ ਫਾਜ਼ਲਿਕਾ ਨਿਵਾਸੀ ਜਸਵਿੰਦਰ ਰੌਕੀ ਦੇ ਪਰਵਾਣੂ ਦੇ ਵਿੱਚ ਕੀਤੇ ਗਏ ਕਤਲ ਤੋਂ ਬਾਅਦ ਤੋਂ ਲਗਾਤਾਰ ਪੁਲਿਸ ਦੇ ਸਿਕੰਜੇ ਤੋਂ ਬਾਹਰ ਰਿਹਾ ਸੀ। ਉਸ ਨੂੰ 2010 ਦੇ ਵਿੱਚ ਚੰਡੀਗੜ੍ਹ ਨਾਲ ਸੰਬੰਧਿਤ ਇੱਕ ਮਾਮਲੇ ਦੇ ਵਿੱਚ ਚੰਡੀਗੜ੍ਹ ਅਦਾਲਤ ਦੇ ਵੱਲੋਂ ਬਰੀ ਕੀਤੇ ਜਾਣ ਤੋਂ ਬਾਅਦ ਤੋਂ ਉਹ ਕਿਤੇ ਦਿਖਾਈ ਨਹੀਂ ਦਿੱਤਾ ਗਿਆ ਸੀ, ਪਰ ਉਹ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ। ਸ਼ੇਰਾ ਖੁੱਬਣ ਦੀ ਮੌਤ ਤੋਂ ਬਾਅਦ ਉਸਦੇ ਗੈਂਗ ਨੂੰ ਜੈਪਾਲ ਦੇ ਵੱਲੋਂ ਹੀ ਹੈਂਡਲ ਕੀਤਾ ਜਾਂਦਾ ਰਿਹਾ ਅਤੇ ਵਿੱਕੀ ਗੌਂਡਰ ਅਤੇ ਨਾਲ ਹੀ ਪ੍ਰੇਮਾ ਲਾਹੌਰੀਆ ਵੀ ਉਸਦੇ ਹੀ ਸਾਥੀ ਸਨ, ਜਿਨ੍ਹਾਂ ਨੂੰ ਗੈਂਗਸਟਰ ਸੁੱਖਾ ਕਾਲਵਾਂ ਦੇ ਕਤਲ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਜੈਪਾਲ ਭੁੱਲਰ ਇੰਨਾ ਸ਼ਾਤਿਰ ਸੀ ਕਿ ਪੰਜਾਬ ਪੁਲਿਸ ਦੇ ਕੋਲ ਉਸਦੀ 2010 ਤੋਂ ਬਾਅਦ ਕੋਈ ਤਾਜ਼ਾ ਤਸਵੀਰ ਹੀ ਨਹੀਂ ਸੀ। ਹਾਲਾਂਕਿ ਉਸਨੇ ਰੌਕੀ ਦੇ ਕਤਲ ਤੋਂ ਬਾਅਦ ਵਾਰਦਾਤ ਦੀ ਜ਼ਿੰਮੇਵਾਰੀ ਫੇਸਬੁੱਕ ਦੇ ਉੱਪਰ ਪੋਸਟ ਪਾ ਕੇ ਖੁਦ ਲਈ ਸੀ, ਪਰ ਉਸਦੇ ਬਾਵਜੂਦ ਵੀ ਪੁਲਿਸ ਨੂੰ ਉਸਦਾ ਕੋਈ ਸੁਰਾਗ ਨਹੀਂ ਲੱਗ ਸਕਿਆ ਸੀ। ਫਿਰੋਜ਼ਪੁਰ ਦੇ ਵਿੱਚ ਅਗਰ ਗੱਲ ਕਰਾਂ ਤਾਂ ਸਖ਼ਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਗੈਂਗਸਟਰ ਜੈਪਾਲ ਭੁੱਲਰ ਦਾ ਇਸ ਵਕਤ ਅੰਤਿਮ ਸੰਸਕਾਰ ਹੋ ਚੁੱਕਿਆ ਹੈ। ਜੀ ਹਾਂ, ਮੌਜੂਦਾ ਵਕਤ ਦੀ ਗੱਲ ਹੈ। 9 ਜੂਨ ਨੂੰ ਕੋਲਕਾਤਾ ਦੇ ਵਿੱਚ ਮਾਰੇ ਗਏ ਗੈਂਗਸਟਰ ਜੈਪਾਲ ਭੁੱਲਰ ਦਾ ਅੱਜ ਫਿਰੋਜ਼ਪੁਰ ਸ਼ਹਿਰ ਦੇ ਸਥਿਤ ਸ਼ਮਸ਼ਾਨ ਘਾਟ ਦੇ ਵਿੱਚ
अंतिम संस्कार किया गया। इस मौके उसके परिवारक मैंबर रिश्तेदार अते वड्डी गिनती दे विच लोक मौजूद सन। शमशान घाट के बाहर अते अंदर पंजाब पुलिस दे वल्लों DSP वरिंदर सिंह अते SHO मनोज कुमार की अगवाई दे हेठ भारी गिनती दे विच पुलिस फोर्स तैनात की गई सी। बठिंडा की जेल दे विच बंद जयपाल दे भरा अमृतपाल सिंह भुल्लर नू सख्त सुरक्षा प्रबंधों दे विच संस्कार दीआं रस्मां दे विच शामिल होण दे लई शमशान घाट दे विच लिआंदा गया सी। इस तों इलावा घड़ा तोड़न अते जयपाल नू अग्नी भेंट करन दी रस्म उसदे भरा अमृतपाल सिंह ने खुद अदा कीती सी। उसदे संस्कार दे बाद पुलिस तुरंत उस नू वापस लै गई। बहुत लंबी चौड़ी एक फहरिस्त सी, उसका अज अंत होया अते उसका अंतिम संस्कार कर दिता गया।